मैं दस दी हैलो असी अज लुधियाना के मॉडल टाउन के एक चैरिटेबल होस्पिटल के खड़े हैं जिते कि साढ़े नाल तुसीं देख सकते हो स्टाफ हैगा है स्टाफ नूं कुछ दिक्कतां ने जिस करके अज इन्हां ने अपना काम बिल्कुल बंद कर दिता हैगा। इन्हां दीआं जिहड़ीआं दिक्कतां ने पहलां असीं तुहानूं थोड़ा जाणू करा दिंदे हां कोविड-19 की लड़ाई लड़ रहे ने इह अगे हो के लेकिन पर इन्हां नूं कुछ अपने मैनेजमेंट तो दिक्कतां ने गल करन दी कोशिश करांगे की दिक्कतां ने इह की क्यों अज जिहड़ा काम बंद कीता गया। सर साढ़े ना मतलब कल का पॉजिटिव स्टाफ निकलिया तीन ते साढ़े तो यह गल भी लुकोई जा रही है कि हाँ भी कह रहे हैं कि नहीं जी पॉजिटिव नहीं आ ते राती इन्होंने साढ़े तो होस्टल स्टाफ तो नाइट ड्यूटी करवा के अज मॉर्निंग दे विच कह रहे हैं कि हाँ भी असीं नाइट होस्टल दे स्टाफ तो मॉर्निंग ड्यूटी नहीं करानी चाहिए। इन्हों कल पता सी कि हाँ भी पॉजिटिव निकल आया फिर नाइट ड्यूटी क्यों करवाई इन्होंने आज साढ़े होस्टल नू लॉक भी लगा दिता क्यों लॉक लगाया जबकि इन्हों पहला नहीं रात नहीं पता सी कि हाँ भी साढ़ा स्टाफ पॉजिटिव आया तो नाइट ड्यूटी होगी तो मॉर्निंग दे विच कह रहे हैं कि हाँ भी असीं होस्टल दे स्टाफ तो नाइट ड्यूटी नहीं मॉर्निंग ड्यूटी नहीं करवानी ते बाकी कुड़ियां नूं पुछ के रखो जिहड़ियां पॉजिटिव आईयां ने उहनां कोल जाके डॉक्टर ने एक बार जाके देखिया तक नहीं कह रहे ने कि असीं देखिया उहनां नूं सिर्फ डोर दे कोल जाके देखिया जदों बाकी पेशेंट देखदे आ डोर दे कोल जाके देखदे आ ते हुण जदों स्टाफ पॉजिटिव निकलिया ते जाके उहनां नूं डोर दे कोल देख लिया सिर्फ स्टाफ दी जिम्मेवारी है सिर्फ इस चीज पिछे बाकी कोई जिम्मेवार नहीं है ते हुण कह रहे ने कि उहनां दीआं फाइल्स तक नहीं बणियां फाइल्स हुण बणियां ने कह रहे कि असीं फाइल्स बना दित्तियां जबकि बाकी पेशेंट जदों आंदा है कि हां भी फाइल तो बिना नहीं देखना बट जदों हुण आपदा स्टाफ पॉजिटिव आया ते उहनां दी फाइल क्यों नहीं बनी ते अज ही क्यों बनी उहनां नूं कित्थे रख्या गया हैगा पेशेंट उहनां नूं प्राइवेट दे विच प्राइवेट वार्ड दे विच रख्या गया है उहनां नूं पुछ के रखो असीं इह कह रहे कि हां भी उह की कहना चाहुंदे आ कि उहनां नूं की उहनां ने प्रिस्क्राइब कीता डॉक्टर्स ने सर सब तो पहला शायद 5-6 तरीक नूं साडे कोल इत्थे पेशेंट आया सी ते स्टाफ दा सैंपल उस तों बाद डॉक्टर्स ने खुद अपने सैंपल करवा ले डॉक्टर्स ड्यूटी ते नहीं आए जदों रिपोर्ट नैगेटिव आ गई तां ड्यूटी ते आ गए स्टाफ दे टेस्ट होए आ स्टाफ नूं सिविल सर्जन वल्लों 14 दिन दे लई 14 दिन दे लई इन्हां नूं कहा सी वी तुसीं ड्यूटी नहीं करनी कुछ नहीं बट ड्यूटी ते कंटिन्यू लै रहे ने ठीक है हजे तक रिपोर्ट वी नहीं आई हैगी ते तुसीं दसो वी फिर असीं इनफेक्टेड नहीं हैगे ਇਹ ਘਰੇ ਨਹੀਂ ਜਾ ਰਹੇ ਆਪਦੇ ਸਾਨੂੰ ਸ਼ੁਰੂ ਤੋਂ ਪੀਪੀ ਕਿੱਟਸ ਨਹੀਂ ਪ੍ਰੋਵਾਈਡ ਕੀਤੀ ਗਈ ਅਸੀਂ ਚਾਹੁੰਦੇ ਹਾਂ ਸਾਨੂੰ ਪੀਪੀ ਕਿੱਟ ਵੀ ਦੇਣ ਅਸੀਂ ਕੋਵਿਡ ਦੇ ਵਿੱਚ ਕਰ ਰਹੇ ਹਾਂ ਡਿਊਟੀ ਸਾਡੀ ਪੇ ਸਿਰਫ 7,000 ਆ 7,000 ਦੇ ਵਿੱਚ ਤੁਸੀਂ ਖੁਦ ਦੇਖੋ ਅਸੀਂ ਖੁਦ ਗਰੋਸਰੀ ਵੀ ਲੈਣੀ ਆ ਉਹ ਚੋਂ ਵੀ ਸਾਨੂੰ ਪੈ ਜਾਂਦਾ ਵਾ ਠੀਕ ਆ ਇਹ ਸਾਡੀਆਂ ਛੁੱਟੀਆਂ ਵੀ ਕਈਆਂ ਦੀ ਪੇ ਵੀ ਕੱਟ ਗਏ ਕੁੜੀ ਦੀ 2400 ਪੇ ਆਈ ਹੈ ਸਾਨੂੰ ਇਹ ਦੱਸੋ 2400 ਦੇ ਵਿੱਚ ਅਸੀਂ ਹੌਸਲਰਸ ਸਾਡੀ ਪੇ ਦੀ ਮੰਗ ਆ ਪੇ ਵੀ ਵਧਾਉਣ ਸਾਡੀ ਸਾਨੂੰ ਸਾਰਾ ਸਮਾਨ ਪ੍ਰੋਵਾਈਡ ਕੀਤਾ ਜਾਵੇ ਤੁਸੀਂ ਜਿਹੜਾ ਮਾਸਕ ਨੇ ਪੀਪੀ ਕਿੱਟਾਂ ਨੇ ਉਹ ਤੁਹਾਨੂੰ ਦਿੱਤੀਆਂ ਜਾ ਰਹੇ ਨੇ ਕਿਉਂਕਿ ਮਾਸਕ ਪਾਇਆ ਹੋਇਆ ਵਾਰ-ਵਾਰ ਵਾਸ਼ ਕਰਕੇ ਪਾ ਰਹੇ ਗਲਵਜ਼ ਵਗੈਰਾ ਕੁਝ ਨਹੀਂ ਅਸੀਂ ਸਾਨੂੰ ਮਾਸਕ ਵੀ ਨਹੀਂ ਦਿੱਤੇ ਇਹਨਾਂ ਨੇ 3 ਮਹੀਨੇ ਬਾਅਦ ਸਾਨੂੰ ਇੱਕ ਮਾਸਕ ਦੁਬਾਰਾ ਦੇ ਰਹੇ ਆ ਅਸੀਂ ਆਪਣੇ ਪਰਸਨਲ ਮਾਸਕ ਲਿੱਤੇ ਨੇ ਸਾਨੂੰ ਕੁਝ ਨਹੀਂ ਇਹਨਾਂ ਨੇ ਪ੍ਰੋਵਾਈਡ ਕੀਤਾ ਗਲੋਵਜ਼ ਵੀ ਨਹੀਂ ਮਿਲਦੇ ਸਾਨੂੰ ਗਾਊਨ ਪਵਾ ਕੇ ਕਹਿ ਰਹੇ ਨੇ ਸਿੰਪਲ ਕਾਟਨ ਦੇ ਕੱਪੜੇ ਦਾ ਗਾਊਨ ਪਵਾ ਕੇ ਕਹਿ ਰਹੇ ਨੇ ਇਹੀ ਤੁਹਾਡੀ ਪੀਪੀ ਕਿੱਟ ਅਸੀਂ ਐਮਰਜੈਂਸੀ ਚ ਡਿਊਟੀ ਕਰ ਰਹੇ ਹਾਂ ਪੇਸ਼ੈਂਟ ਦੀ ਰਿਪੋਰਟ ਮਗਰੋਂ ਆਉਂਦੀ ਆ ਸਾਨੂੰ ਤਾਂ ਕੋਈ ਪਤਾ ਨਹੀਂ ਨਾ ਪੇਸ਼ੈਂਟ ਕਿੱਥੋਂ ਸਫਰ ਕਰ ਰਿਹਾ ਵਾ ਪਰ ਅਸੀਂ ਉਦਾਂ ਹੀ ਗਾਊਨ ਪਾ ਕੇ ਉਹਨਾਂ ਦਾ ਕੰਮ ਸਾਰਾ ਬਿਨਾ ਗਲਵਜ਼ ਤੋਂ ਕਈ ਵਾਰੀ ਨਹੀਂ ਵੀ ਹੁੰਦੇ ਨਾਈਟ ਡਿਊਟੀ ਦੇ ਵਿੱਚ ਇੰਨੇ ਖਤਮ ਹੋ ਚੁੱਕੇ ਹੁੰਦੇ ਆ डोनेशन लै के जेबा च पाई जांदे ने ते सानूं कुछ भी नहीं दिता ਸਾਨੂੰ ਕੀ ਦਿੱਤਾ ਅਸੀਂ ਡਿਮਾਂਡ ਰੱਖੀ ਹੈ ਕਹਿ ਰਹੇ ਨੇ ਕਿ ਹਾਂ ਵੀ ਪਹਿਲੀਆਂ ਗੱਲਾਂ ਨਹੀਂ ਕਰਨੀਆਂ ਤੁਸੀਂ ਹੁਣ ਵਾਲੀ ਗੱਲ ਕਰੋ ਹੁਣ ਜਦੋਂ ਸਟਾਫ ਪੋਜ਼ਿਟਿਵ ਆ ਗਿਆ ਕਹਿ ਰਹੇ ਨੇ ਕਿ ਹਾਂ ਵੀ ਪਹਿਲਾਂ ਵਾਲੀਆਂ ਨਹੀਂ ਅਸੀਂ ਹੁਣ ਕਰਾਂਗੇ ਹੁਣ ਕਰਨ ਦਾ ਤੁਹਾਡਾ ਕੀ ਫਾਇਦਾ ਜਦ ਕਿ ਪੋਜ਼ਿਟਿਵ ਸਟਾਫ ਆ ਚੁੱਕਿਆ ਆ ਜੋ ਪੋਜ਼ਿਟਿਵ ਇੱਕ ਮਿੰਟ ਪੋਜ਼ਿਟਿਵ ਕੁੜੀ ਆਈ ਆ ਠੀਕ ਆ ਸਾਡੇ ਕੋਈ ਟੈਸਟ ਨਹੀਂ ਭੇਜੇ ਹੈਗੇ ਹਣ ਪੋਜ਼ਿਟਿਵ ਕੁੜੀ ਆਈ ਆ ਕੱਲ ਮਾਰਨਿੰਗ ਡਿਊਟੀ ਉਹ ਕਰ ਰਹੀ ਸੀਗੀ ਹਣ ਤੁਸੀਂ ਇਹ ਦੇਖੋ ਪੋਜ਼ਿਟਿਵ ਕੁੜੀ ਕਿੰਨੇ ਲੋਕਾਂ ਦੇ ਟੱਚ ਚ ਆ ਚੁੱਕੀ ਹੋਗੀ ਤੇ ਦੱਸੋ ਫਿਰ ਕੌਣ ਰਿਸਪਾਂਸੀਬਲ ਆ ਅਸੀਂ ਰਿਸਪਾਂਸੀਬਲ ਹਾਂ ਉਸ ਚੀਜ਼ ਦੇ ਅਸੀਂ ਬੋਲ ਰਹੇ ਹਾਂ ਸਾਨੂੰ ਕਾਰਨ ਕੀ ਡਿਮਾਂਡ ਕੀਤੀ ਗਿਆ ਤੁਹਾਡੇ ਵੱਲੋਂ ਹੁਣ ਜਿਹੜਾ ਸਟਾਫ ਕੀ ਮੰਗ ਕਰਦੇ ਹੋ ਤੁਸੀਂ ਆਪਣੇ ਮੈਨੇਜਮੈਂਟ ਟੈਸਟ ਕਰਵਾਓ ਸਭ ਤੋਂ ਪਹਿਲਾਂ ਤਾਂ ਸਾਡੇ ਟੈਸਟ ਹੋਣੇ ਚਾਹੀਦੇ ਨੇ ਹਜੇ ਤੱਕ ਕੋਈ ਰਿਪੋਰਟ ਨਹੀਂ ਆਈਆਂ ਜਿਨ੍ਹਾਂ ਦੇ ਹੋਏ ਨੇ ਉਹਨਾਂ ਦੀਆਂ ਵੀ ਰਿਪੋਰਟਸ ਨਹੀਂ ਆਈਆਂ ਹੈਗੀਆਂ ਰੀਸੈਂਪਲਿੰਗ ਵੀ ਕੋਈ ਨਹੀਂ ਹੋਈ ਹੈਗੀ ਸਾਡੇ ਕੋਈ ਕੁਆਰੰਟਾਈਨ ਕਿਸੇ ਨੂੰ ਨਹੀਂ ਕੀਤਾ ਹੈਗਾ ਸਾਨੂੰ ਸਮਾਨ ਸਾਨੂੰ ਪ੍ਰੋਵਾਈਡ ਨਹੀਂ ਹਾਂ ਆਈਸੋਲੇਸ਼ਨ ਤੇ ਤੁਹਾਨੂੰ ਕੀ ਰਿਸਪਾਂਸਾਂ ਕਿਸ ਤਰ੍ਹਾਂ ਆ ਰਹੀਆਂ ਨੇ ਤੇ ਸਰ ਅਸੀਂ ਜੋ ਡਿਮਾਂਡਾਂ ਨੇ ਆ ਲਿਖੀਆਂ ਨੇ ਜੀ ਦੇਖ ਲਓ ਮਾੜਾ ਨਿਗਾਹ ਮਾਰ ਲਿਓ ਤੇ ਸਾਡੀ ਡਿਮਾਂਡ ਇਹ ਆ ਜੀ ਜਿਹੜੇ ਜਿੰਨੇ ਵੀ ਸਾਰਾ ਸਟਾਫ ਆ ਸਾਰੇ ਟੈਸਟ ਕਰਵਾਏ ਜਾਣ ਜੀ ਠੀਕ ਆ ਜੀ ਜਿਹੜੇ ਸਟਾਫ ਨੂੰ ਕੰਟੀਨਿਊ ਫੀਵਰ ਆ ਰਿਹਾ ਸੀਗਾ
ਜਿਹੜੇ ਸਟਾਫ ਨੂੰ ਆਈਸੋਲੇਟ ਕਰਨ ਨੂੰ ਗਵਰਨਮੈਂਟ ਨੇ ਕਿਹਾ ਸੀਗਾ ਸਿਵਲ ਹਸਪੀਟਲ ਨੇ, ਉਹ ਸਟਾਫ ਨੂੰ ਇਹਨਾਂ ਨੇ ਡਿਊਟੀ ਤੇ ਕਿਉਂ ਬੁਲਾਇਆ ਸੀ? ਉਹ ਸਟਾਫ ਨੂੰ ਡਿਊਟੀ ਤੇ ਬੁਲਾ ਰਹੇ ਨੇ, ਕਹਿੰਦੇ ਤੁਸੀਂ ਡੋਲੋ ਟੈਬਲੇਟ ਲਈ ਚੱਲੋ ਵੀ ਤੁਸੀਂ ਕੰਟੀਨਿਊ ਤੁਸੀਂ ਡਿਊਟੀ ਤੇ ਆਓ ਜੀ। ਠੀਕ ਹੈ ਜੀ, ਹੁਣ ਸਾਡਾ ਸਟਾਫ 3 ਕੁੜੀਆਂ ਆਈਸੋਲੇਟ ਕਰਤੀਆਂ ਸਾਹਮਣੇ ਬਿਲਕੁਲ ਜੀ। ਠੀਕ ਹੈ ਜੀ, ਇਹਦੇ ਵਿੱਚ 1 ਕੁੜੀ ਦਾ ਕਹਿੰਦੇ ਪੋਜ਼ਿਟਿਵ ਆ ਗਿਆ ਤੇ ਪਰ ਰਿਪੋਰਟ ਨਹੀਂ ਦਿਖਾ ਰਹੇ। ਠੀਕ ਹੈ ਜੀ, ਸਟਾਫ ਨੂੰ ਕਹਿੰਦੇ ਪੋਜ਼ਿਟਿਵ ਨਹੀਂ, ਅਸੀਂ ਵੈਸੇ ਕੁਆਰੰਟਾਈਨ ਕੀਤੀਆਂ ਨੇ। ਸਾਨੂੰ ਸਾਡੇ ਨਾਲ ਨਾ ਜੀ ਗਲਤ ਲੈਂਗੁਏਜ ਦੀ ਥੋੜ੍ਹੀ ਜਿਹੀ ਬੋਲ ਰਹੇ ਨੇ ਸਾਰਾ ਜਿਵੇਂ ਮੁਲਾਜ਼ਮ ਨੇ ਜੀ, ਸਾਡੇ ਨਾਲ ਮਿਸਬਿਹੇਵ ਕਰਦੇ ਰਹਿੰਦੇ ਆ ਜੀ। ਠੀਕ ਹੈ ਜੀ, ਬਸ ਇਹ ਮੰਗਾਂ ਨੇ ਸਾਡੀਆਂ ਤੇ ਸਾਡੀ ਜਿਹੜੀ ਪੀਪੀ ਕਿੱਟ ਸਾਨੂੰ ਪ੍ਰੋਪਰ ਮਿਲਣੀ ਚਾਹੀਦੀ ਆ। ਠੀਕ ਹੈ ਜੀ, ਜਿਹੜੀ ਪੀਪੀ ਕਿੱਟ ਸਾਨੂੰ ਕਹਿੰਦੇ ਨੇ ਜੀ ਇਹਨੂੰ ਆਟੋਕਲੇਵ ਕਰਾਓ ਜੀ, ਦੁਬਾਰੇ ਸਾਨੂੰ ਉਹੀ ਦੁਬਾਰੇ ਪਵਾ ਦਿੰਦੇ ਨੇ ਜੀ। ਗਲਵਜ਼ ਸਾਨੂੰ ਨਹੀਂ ਮਿਲਦੇ, ਗਲਵਜ਼ ਉਹੀ ਧੋ ਕੇ ਦੁਬਾਰੇ ਅਸੀਂ ਆਟੋਕਲੇਵ ਕਰਕੇ ਪਾਉਂਦੇ ਹਾਂ ਜੀ। ਠੀਕ ਹੈ ਜੀ, ਬਿਲਕੁਲ ਸਭ ਤੋਂ ਵੱਡੀ ਗੱਲ ਆ ਜਿਹੜੀਆਂ ਗਾਈਡਲਾਈਨਸ ਹੈ, ਗਾਈਡਲਾਈਨਸ ਦੇ ਮੁਤਾਬਕ ਜਿਹੜਾ ਹੈਗਾ ਗਲਵਜ਼ ਪੀਪੀ ਕਿੱਟ ਅਤੇ ਜਿਹੜਾ ਮਾਸਕ ਪਾਉਣਾ ਜ਼ਰੂਰੀ ਹੈ। ਜੇ ਕਿਸੇ ਨੇ ਬਾਹਰ ਵੀ ਜਾਣਾ ਜਾਂ ਹੋਸਪਿਟਲ ਵੀ ਜ਼ਰੂਰੀ ਹੈ, ਹੋਸਪਿਟਲ 'ਚ ਜਿਹੜੇ ਵੀ ਪੈਰਾਮੈਡੀਕਲ ਸਟਾਫ ਆ, ਸਟਾਫ ਨਰਸਾਂ ਨੇ, ਉਹਨਾਂ ਨੂੰ ਸਭ ਤੋਂ ਜ਼ਰੂਰੀ ਆ ਜਿਹੜਾ ਮਾਸਕ ਪਾਉਣਾ, ਪੀਪੀ ਕਿੱਟ ਪਾਉਣੀ। ਲੇਕਿਨ ਇੱਥੇ ਜਿਹੜਾ ਆਰੋਪ ਲਗਾਏ ਜਾ ਰਹੇ ਨੇ ਵੀ ਇਹਨਾਂ ਨੂੰ ਪੀਪੀ ਕਿੱਟ ਵੀ ਨਹੀਂ ਮਿਲ ਰਹੀ, ਗਾਉਣ 'ਚ ਇਹਨਾਂ ਨੂੰ ਕੰਮ ਕਰਨਾ ਪੈ ਰਿਹਾ, ਮਾਸਕ ਨਹੀਂ ਮਿਲ ਰਿਹਾ। ਲੇਕਿਨ ਇਸ ਸੰਬੰਧੀ ਜਿਹੜਾ ਹੋਰ ਵੀ ਇੱਥੇ ਜਿਹੜਾ ਸਟਾਫ ਆ, ਜਿਸ ਤਰ੍ਹਾਂ ਉਹ ਕਹਿ ਰਿਹਾ ਹੈਗਾ ਇੱਥੇ ਵੀ ਕੁਛ ਜਿਹੜੇ ਇਹਨਾਂ ਨਾਲ ਕੰਮ ਕਰਨ ਵਾਲੇ ਇਹ ਨਰਸਿਸ ਸੀਗੇ ਆ, ਉਹਨਾਂ ਦਾ ਜਿਹੜਾ ਰਿਜ਼ਲਟ ਆ ਉਹਨਾਂ ਦੇ ਟੈਸਟ ਲੈ ਗਏ ਜੀ, ਪੋਜ਼ਿਟਿਵ ਵੀ ਆਏ ਨੇ, ਪਰ ਲੇਕਿਨ ਹਲੇ ਰਿਜ਼ਲਟ ਆਫੀਸ਼ੀਅਲੀ ਡਿਕਲੇਅਰ ਨਹੀਂ ਕੀਤਾ, ਉਹਨਾਂ ਨੂੰ ਕੁਆਰੰਟਾਈਨ ਕਰ ਦਿੱਤਾ ਗਿਆ ਹੈਗਾ। ਇਹਨਾਂ ਦੀ ਇਹੀ ਡਿਮਾਂਡ ਆ, ਜਿਸ ਕਰਕੇ ਅੱਜ ਇਹਨਾਂ ਨੇ ਕੰਮ ਬਿਲਕੁਲ ਬੰਦ ਕਰ ਦਿੱਤਾ ਹੈਗਾ। ਜਿਹੜਾ ਮੈਨੇਜਮੈਂਟ ਤੋਂ ਮੰਗ ਕਰ ਰਹੇ ਨੇ ਇਹਨਾਂ ਦੀਆਂ ਜਿਹੜੀਆਂ ਸੈਲਰੀਆਂ ਵਧਾਈਆਂ ਜਾਣ, ਇਹਨਾਂ ਨੂੰ ਪੀਪੀ ਕਿੱਟ ਦਿੱਤੀ ਜਾਵੇ, ਇਹ ਜਿਹੜੀਆਂ ਇਹਨਾਂ ਦੀਆਂ ਸੈਲਰੀਆਂ ਕੱਟਣ ਦੀ ਗੱਲ ਕਰ ਰਹੇ ਨੇ, ਕੱਟੀਆਂ ਨਾ ਜਾਣ, ਹੋਰ ਵੀ ਕਈ ਮੁਸ਼ਕਲਾਂ ਨੇ, ਕੀ ਕਹਿਣਾ ਚਾਹੁੰਦੇ ਹੋ? ਸਰ ਸਾਡੀ ਅਸੀਂ ਸੈਂਪਲ ਦੇ ਕੇ ਆਏ, ਸਾਨੂੰ ਕੋਈ ਵੀ ਰਿਪੋਰਟ ਨਹੀਂ ਮਿਲੀ ਹੈਗੀ। ਸਵੇਰੇ 9 ਵਜੇ ਫੋਨ ਆ ਜਾਂਦਾ ਰੋਟੀ ਖਾਣ ਦੇ ਟਾਈਮ, ਸਰੀਰ ਮੇਰਾ ਕੰਬ ਜਾਂਦਾ ਵੀ ਕਿਉਂ ਫੋਨ ਆਇਆ ਡੀਸੀ ਆਫਿਸ ਚੋਂ, ਪੁੱਛ ਰਹੇ ਨੇ ਠੀਕ ਹੋ ਤੁਸੀਂ ਮੈਡਮ, ਇਹੀ ਗੱਲ ਹੋ ਰਹੀ ਹੈ, ਬਾਰ ਬਾਰ ਇਹੀ ਗੱਲ ਕਰ ਰਹੇ ਨੇ। ਜਿਸ ਦਿਨ ਦਾ ਅਸੀਂ ਟੈਸਟ ਕਰਾਏ ਉਸ ਦਿਨ ਦੀ ਰਿਪੋਰਟਾਂ ਆ ਰਹੀਆਂ ਸਾਨੂੰ, ਅਸੀਂ ਡਿਊਟੀ 'ਤੇ ਆ ਰਹੇ ਹਾਂ, ਸਾਡੇ ਵਾਸਤੇ ਕੋਈ ਉਹ ਨਹੀਂ ਹੈਗੀ ਇਹਨਾਂ ਦੀ ਜ਼ਿੰਮੇਵਾਰੀ, ਸਾਡੇ ਬੱਚੇ ਵੀ ਹੈਗੇ ਆ ਘਰੇ, ਹੋਰਾਂ ਨੂੰ ਵੀ ਮਿਲਦੇ ਅਸੀਂ ਜਾ ਕੇ। ਇਹ ਥੋੜੀ ਹੈ ਵੀ ਇੱਥੋਂ ਡਿਊਟੀ ਕੀਤੀ ਘਰੇ ਚਲੇ ਗਏ, ਉਹਨਾਂ ਨੂੰ ਅਸੀਂ ਕਰਤਾ ਅੱਗੇ ਸਾਡੇ ਹੋਰ ਚਲੇ ਜਾਣਗੇ। ਕੀ ਕਹਿਣਾ ਚਾਹੁੰਦੇ ਜਿਹੜੇ ਇੱਥੇ ਦੇ ਡਾਕਟਰ ਨੇ ਨਾ ਸਾਰੇ, ਉਹ ਸਾਰੇ ਕਹਿੰਦੇ ਵੀ ਸਾਡੀਆਂ ਫੈਮਲੀਆਂ ਨੇ ਅਤੇ ਜਿਹੜੇ ਸਟਾਫ ਦੀਆਂ ਕੋਈ ਫੈਮਲੀ ਨਹੀਂ ਹੈਗੀ। ਠੀਕ ਹੈ, ਉਹ ਕਹਿੰਦੇ ਵੀ ਅਸੀਂ ਨਹੀਂ ਦੇਖਣਾ ਪੇਸ਼ੈਂਟ, ਠੀਕ ਹੈ, ਸਟਾਫ ਸਾਰੇ ਦੇਖਣਗੇ। ਜਦੋਂ ਦਾ ਮੈਂ ਡਿਊਟੀ ਕਰ ਰਿਹਾ ਮੇਰੇ ਕੋਲ 3 ਪੇਸ਼ੈਂਟ ਪੋਜ਼ਿਟਿਵ ਆ ਚੁੱਕੇ, ਮੇਰੇ ਕੋਲ ਕੋਈ ਪੀਪੀ ਕਿੱਟ ਨਹੀਂ ਸੀਗੀ। ਆਹ 2 ਦਿਨ ਪਹਿਲਾਂ ਪੇਸ਼ੈਂਟ ਪੋਜ਼ਿਟਿਵ ਆਇਆ, ਉਸ ਤੋਂ ਬਾਅਦ ਇਹਨਾਂ ਨੇ 10 ਪੀਪੀ ਕਿੱਟਾਂ ਇਸ਼ੂ ਕਰਵਾਈਆਂ ਨੇ, ਉਸ ਤੋਂ ਬਾਅਦ ਸਾਨੂੰ ਦੇ ਰਹੇ ਕਹਿੰਦੇ ਹੁਣ ਪਾ ਕੇ ਤੁਸੀਂ ਕੇਅਰ ਕਰੋ। ਉਹ ਵੀ ਪੇਸ਼ੈਂਟ ਦੀ ਡੈੱਡ ਬੋਡੀ ਨੂੰ ਅਸੀਂ ਉੱਦਾਂ ਹੀ ਕਹਿ ਰਹੇ ਹਾਂ, ਉੱਦਾਂ ਹੀ ਪੇਸ਼ੈਂਟ ਨੂੰ ਇੰਟੂਗੇਟ ਕਰਵਾ ਰਹੇ ਹਾਂ, ਸਾਰਾ ਕੁਝ ਕਰ ਰਹੇ ਹਾਂ ਪੇਸ਼ੈਂਟ ਦਾ, ਬਟ ਇਹ ਤਾਂ ਮੈਨੇਜਮੈਂਟ ਵੀ ਨਹੀਂ ਕੋਈ ਕੁਛ ਵੀ ਨਹੀਂ ਕਰ ਰਹੀ। ਅੱਜ ਆਏ ਅੱਜ ਮੈਨੇਜਮੈਂਟ ਡਾਕਟਰ ਮੈਮ ਅਜੇ ਅੱਜ ਆਏ ਨੇ ਡਿਊਟੀ 'ਤੇ, ਜੇ ਐੱਨ ਐੱਸ ਮੈਡਮ ਨੇ ਉਹਨਾਂ ਨੂੰ ਜਾ ਕੇ ਕਹਿੰਦੇ ਹਾਂ ਵੀ ਸਾਡੇ ਸੈਂਪਲ ਭੇਜੋ, ਉਹ ਕਹਿੰਦੇ ਜੇ ਸਿਮਟਮ ਆਣਗੇ ਤਾਂ ਭਜਾਓਗੇ। ਰੋਜ਼ ਉਹਨਾਂ ਨੂੰ ਦੱਸ ਰਹੇ ਵੀ ਸਾਡਾ ਗਲਾ ਖਰਾਬ ਆ, ਸਾਨੂੰ ਫੀਵਰ ਆ ਰਿਹਾ, ਕਹਿਣਗੇ ਡੋਲੋ ਲੈ ਲਓ, ਤੁਸੀਂ ਪ੍ਰੀਕੋਸ਼ਨ ਲਓ, ਬੀਟਾਡੀਨ ਦੇ ਗਾਰਗਲਸ ਕਰੋ, ਆਹ ਸਭ ਕਹਿ ਰਿਹਾ ਸਾਨੂੰ। ਕੋਈ ਸੈਂਪਲ ਭੇਜ ਨਹੀਂ ਰਿਹਾ, ਜਿਹਨੇ ਦੇ ਸੈਂਪਲ ਭੇਜੇ ਹੋਏ ਉਹਨਾਂ ਦੀ ਰਿਪੋਰਟਸ ਨਹੀਂ ਆ ਰਹੀਆਂ, ਕਿਸੇ ਨੂੰ ਆਈਸੋਲੇਟ ਨਹੀਂ ਕਰ ਰਹੇ। ਸਰ ਤੁਸੀਂ ਜਿਹੜਾ ਸਟਾਫ ਇਹਨਾਂ ਨੂੰ ਪੋਜ਼ਿਟਿਵ ਉਹਨਾਂ ਕਾ ਪੋਜ਼ਿਟਿਵ ਉਹਨਾਂ ਦੇ ਆ ਰਹੇ ਸਰ, ਉਹਨਾਂ ਨੂੰ ਕੁਝ ਤਾਂ ਦੇਖਿਆ ਤੱਕ ਨਹੀਂ ਸਰ, ਨਾਈਟ ਦਾ ਸਟਾਫ ਉਦਾਂ ਹੀ ਬੈਠਾ, ਨਾ ਕੋਈ ਉਹਨਾਂ ਦਾ ਵਾਸ਼ਰੂਮ ਵਾਸ਼, ਨਾ ਕੁਛ ਉਹਨਾਂ ਨੂੰ, ਨਾ ਕੋਈ ਡਾਕਟਰ ਹਾਲੇ ਤੱਕ ਦੇਖਣ ਗਿਆ ਸਰ। ਵਾਈ ਕਿਉਂ ਕੀ ਗੱਲ, ਅਸੀਂ ਪੇਸ਼ੈਂਟ ਨਹੀਂ ਦੇਖਦੇ ਸਰ, ਅਸੀਂ ਵਿਦਾਊਟ ਐਨਜੀ ਹੈਗਾ ਸਾਰਾ ਕੁਛ, ਅਸੀਂ ਵਿਦਾਊਟ ਗਲਵਸ ਜਾਂ ਕੁਛ ਵੀ ਬੀਪੀ ਵਿਦਾਊਟ ਪੀਪੀ ਕਿੱਟ ਪਾ ਰਹੇ ਕਿਉਂ ਸਰ, ਕਿਉਂ ਜੇ ਕੋਈ ਕੋਵਿਡ ਦਾ ਪੇਸ਼ੈਂਟ ਆ ਵੀ ਰਿਹਾ ਵਾ, ਇੱਕ ਵੇ ਹੁੰਦਾ ਵਾ ਹੁਣ ਸਾਰਾ ਹਰ, ਇਹਦਾ ਮਤਲਬ ਨਹੀਂ ਕਿ ਸਾਰੇ ਟੱਚ ਵਿੱਚ ਆ ਜਾਣ ਉਸ ਪੇਸ਼ੈਂਟ ਦੇ। ਠੀਕ ਆ, ਸਭ ਤੋਂ ਪਹਿਲਾਂ ਐਮਰਜੈਂਸੀ 'ਚ ਆਉਂਦਾ, ਐਮਰਜੈਂਸੀ ਪੇਸ਼ੈਂਟ ਆਇਆ ਸਾਰਾ ਸਟਾਫ ਟੱਚ 'ਚ ਆਇਆ, ਉਸ ਤੋਂ ਬਾਅਦ ਉਹਨੂੰ ਜਦੋਂ ਵਾਰਡ ਦੇ ਵਿੱਚ ਭੇਜਦੇ ਆ ਉਹਦਾ ਸੈਂਪਲ ਲੈਂਦੇ ਆ, ਉਹ ਵੀ ਸਾਰਾ ਟੱਚ 'ਚ ਆਇਆ, ਫਿਰ ਜਦੋਂ ਆਉਂਦਾ ਵੀ ਪੋਜ਼ਿਟਿਵ ਆ ਗਿਆ ਫਿਰ ਉਹਨੂੰ ਆਈਸੋਲੇਸ਼ਨ 'ਚ ਭੇਜਦੇ ਆ, ਲਾਮਾ ਵੀ ਕਰ ਦਿੰਦੇ ਆ। ਠੀਕ ਆ, ਹੁਣ ਕਿੰਨਾ ਸਟਾਫ ਟੱਚ ਵਿੱਚ ਆ ਚੁੱਕਿਆ ਹੁੰਦਾ ਵਾ ਉਹਨਾਂ ਦੇ, ਫਿਰ ਜੇ ਤੁਹਾਨੂੰ ਸਾਈਨ ਸਿਮਟਮ ਆਏ ਤਾਂ ਤੁਹਾਨੂੰ ਕੋਈ ਮੈਨੇਜਮੈਂਟ ਦਾ ਜਿਹੜਾ ਵੀ ਪ੍ਰਬੰਧਕੀ ਕਮੇਟੀ ਦੇ ਪ੍ਰਧਾਨ ਨੇ ਕੋਈ ਮਿਲਿਆ ਕਿ ਨਹੀਂ ਮਿਲਿਆ? ਡਾਇਰੈਕਟਰ ਮੈਮ ਮਿਲੇ ਨੇ, ਡਾਇਰੈਕਟਰ ਮੈਮ ਵੀ ਬੋਲ ਰਹੇ ਨੇ ਕਿ ਹਾਂ ਨਹੀਂ ਤੁਸੀਂ ਸਿਰਫ ਅੱਜ ਦੀ ਗੱਲ ਕਰੋ, ਪਿਛਲਾ ਪਾਸਟ ਨਹੀਂ, ਪਾਸਟ ਵਾਲੀ ਕੋਈ ਗੱਲ ਨਹੀਂ ਕਰਨੀ, ਹੁਣ ਵਾਲੀ ਗੱਲ ਕਰੋ ਕਿ ਹਾਂ ਅਸੀਂ ਹੁਣ ਤੁਹਾਨੂੰ ਕੀ ਕੀ ਦੇ ਸਕਦੇ ਹਾਂ, ਤੁਸੀਂ ਉਹ ਡਿਮਾਂਡ ਦੱਸੋ ਆਪਣੀ। ਤੁਸੀਂ ਇਹ ਦੱਸੋ ਕਿਹੜੀਆਂ ਕੁੜੀਆਂ
ਪੋਜ਼ਿਟਿਵ ਆ ਕੱਲ ਉਹਨਾਂ ਦੀ ਕੋਈ ਫਾਈਲ ਨਹੀਂ ਬਣੀ ਕੁਛ ਨਹੀਂ ਹੋਇਆ ਡਾਕਟਰ ਨੇ ਫੋਨ ਤੇ ਟ੍ਰੀਟਮੈਂਟ ਲਿਖਾਇਆ ਬਿਲਕੁਲ ਵਟਸਐਪ ਤੇ ਇਹਨਾਂ ਨੂੰ ਰਿਪੋਰਟਾਂ ਸੈਂਡ ਕਰੋ ਸਾਰਾ ਕੁਛ ਆਪ ਡਾਕਟਰ ਆ ਕੇ ਨਹੀਂ ਦੇਖਦੇ ਪੇਸ਼ੈਂਟਾਂ ਨੂੰ ਸਟਾਫ ਨੂੰ ਕਹਿ ਦਿੰਦੇ ਕਿ ਸਿਸਟਰ ਜੀ ਤੁਸੀਂ ਮੂਹਰੇ ਹੋ ਕੇ ਦੇਖੋ ਬਿਲਕੁਲ ਜਿਹੜੀ ਪਹੁੰਚੀ ਹੋਈ ਆ ਉਹਨਾਂ ਨੂੰ ਇੱਥੇ ਸਾਹਮਣੇ ਬੁਲਾਇਆ ਜਾਵੇ ਵੀ ਉਹ ਕੀ ਕਹਿੰਦੇ ਆ ਸਾਡੀਆਂ ਮੰਗੀਆਂ ਸੁਣੀਆਂ ਜਾਣ ਵਾਸਤੇ ਬਿਲਕੁਲ ਜਿਹੜਾ ਹੈਗਾ ਜੋ GTB ਹਸਪੀਟਲ ਦੇ ਵਿੱਚ ਸਟਾਫ ਆ ਜਿਹੜਾ ਇੱਥੇ ਜਿਹੜਾ ਆਪਣੀਆਂ ਮੰਗਾਂ ਨੂੰ ਲੈ ਕੇ ਮੈਨੇਜਮੈਂਟ ਤੋਂ ਡਿਮਾਂਡ ਕਰ ਰਿਹਾ ਉਹਨਾਂ ਨੂੰ ਜੋ ਵੀ ਉਹਨਾਂ ਦੀਆਂ ਮੰਗਾਂ ਨੇ PPE ਕਿੱਟਸ ਨੇ ਮਾਸਕ ਨੇ ਜਾਂ ਉਹਨਾਂ ਨੂੰ ਜਿਹੜਾ ਹੈਗਾ ਜਿਹੜੇ ਕੋਵਿਡ ਦੇ ਪੇਸ਼ੈਂਟ ਆਉਂਦੇ ਨੇ ਜੇ ਉਹਨਾਂ ਦੇ ਟੱਚ ਆਉਂਦੇ ਨੇ ਸੈਂਪਲ ਵੀ ਲੈ ਜਾਣ ਇਸ ਮਾਮਲੇ ਤੇ ਜਿਹੜਾ ਹੈਗਾ ਸਟਾਫ ਸਾਰਾ ਅੱਜ ਜਿਹੜਾ ਕੋਈ ਵੀ ਵਰਕ ਨਹੀਂ ਕਰ ਰਿਹਾ ਹੋਰ ਵੀ ਸਰ ਤੁਸੀਂ ਕੁਛ ਕਹਿਣਾ ਚਾਹੁੰਦੇ ਹੋ ਇਸ ਮਾਮਲੇ ਦੇ ਉੱਤੇ ਹਾਂਜੀ ਤੁਸੀਂ ਆਪਣਾ ਕੰਮ ਕਰੋ ਬਿਲਕੁਲ ਜਿਹੜਾ ਹੈਗਾ ਜਿਹੜੇ ਮੈਨੇਜਮੈਂਟ ਦੇ ਵਿੱਚ ਵੀ ਉਹ ਵੀ ਇਸ ਮਾਮਲੇ ਤੇ ਗੱਲ ਬੋਲਣੀ ਹੈ ਇੱਕ ਹਾਂਜੀ ਕੀ ਕੁੜੀ ਨੇ ਬੋਲਣੀ ਸਰ ਸਾਡੀਆਂ ਕੁਝ ਜਿਹੜੀਆਂ ਅੱਜ ਜੋ ਵੀ ਸਾਡਾ ਪੇਸ਼ੈਂਟ ਜੋ ਵੀ ਸਾਡਾ ਸਟਾਫ ਸਫਰ ਕਰ ਰਿਹਾ ਨਾ ਸਿਰਫ ਇੰਨਾ ਕਰਕੇ ਕਿਉਂਕਿ ਇਹਨਾਂ ਨੇ ਸਾਨੂੰ ਪਹਿਲਾਂ ਚੀਜ਼ਾਂ ਪ੍ਰੋਵਾਈਡ ਨਹੀਂ ਕੀਤੀਆਂ ਤਾਂ ਹੀ ਉਹ ਕੁੜੀਆਂ ਅੱਜ ਪੋਜ਼ਿਟਿਵ ਹੋਈਆਂ ਨੇ ਜੇ ਪਹਿਲਾਂ ਸਮਾਨ ਦਿੰਦੇ ਸਾਨੂੰ ਕਦੇ ਪੋਜ਼ਿਟਿਵ ਨਾ ਹੁੰਦੀਆਂ ਠੀਕ ਹੈ ਉਸ ਤੋਂ ਬਾਅਦ ਸਾਡੇ ਹੁਣ ਹੌਸਟਲ ਦੀਆਂ ਬੈੱਲ ਦੀਆਂ ਯੂਨਿਟਸ ਇੰਨੀਆਂ ਕੁ ਲੈਂਦੇ ਨੇ ਸਾਡੇ ਤੋਂ ਕਿ ਅਸੀਂ ਸਾਡੇ ਪੇ ਅੱਧੀ ਬੈੱਲ ਵਿੱਚ ਨਿਕਲ ਜਾਂਦੀ ਆ ਐਟਲੀਸਟ ਸਾਰਿਆਂ ਦੀ ਪੇ ਵੀ ਵਧਾਉਣ ਨਾ 25-25 ਸੌ ਰੁਪਏ ਸਾਡਾ ਬੈੱਲ ਨਿਕਲ ਰਿਹਾ ਵਾ ਸਰ ਸਾਡੀਆਂ ਮੇਨ ਇਵੇਂ ਹੈ ਕਿ ਹਾਂ ਵੀ ਜੇਕਰ ਸਾਡੇ ਹੁਣ ਸਾਨੂੰ ਜਿਹੜੇ ਵੀ ਬੰਦੇ ਨੂੰ ਕੁਆਰੰਟਾਈਨ ਕਰਨਾ ਉਹਦੀਆਂ CLAL ਨਹੀਂ ਕੱਟੀਆਂ ਜਾਣੀਆਂ ਚਾਹੀਦੀਆਂ ਤੇ ਬਾਕੀ ਸਾਡੀ ਸੈਲਰੀ ਵੀ ਪੂਰੀ ਹੋਣੀ ਚਾਹੀਦੀ ਹੈ ਸਾਡੀਆਂ ਇਹ ਡਿਮਾਂਡਸ ਵੀ ਨੇ ਹੋਰ ਤੇ ਬਾਕੀ ਸਾਡਾ ਕਮ ਸੇ ਕਮ ਸਾਡੀ ਸੈਲਰੀ ਤਾਂ ਵਧਣੀ ਚਾਹੀਦੀ ਹੈ ਜਦ ਅਸੀਂ ਇੱਕ ਪੋਜ਼ਿਟਿਵ ਪੇਸ਼ੈਂਟ ਦੇਖ ਰਹੇ ਹਾਂ ਸਿਰਫ ਅਸੀਂ ਉਹੀ ਸੈਲਰੀ ਤੇ ਸਭ ਕੁਝ ਕਰ ਰਹੇ ਹਾਂ ਤੇ ਜਦਕਿ ਅਸੀਂ ਇਹਦੇ ਤੱਕ ਕਿ ਆਪਣਾ ਖਰਚਾ ਨਹੀਂ ਕੱਢ ਸਕਦੇ ਖੁਦ ਦਾ ਬਿਲਕੁਲ ਜਿਹੜਾ ਹੈਗਾ ਇਹਨਾਂ ਦੀਆਂ ਡਿਮਾਂਡਸ ਤੁਸੀਂ ਸੁਣਿਆ ਜਿਹੜੀਆਂ ਹੈਗਾ ਮਾਸਕ ਵੀ ਇਹਨਾਂ ਨੂੰ ਨਹੀਂ ਦਿੱਤੇ ਜਾ ਰਹੇ ਪ੍ਰੋਪਰ ਇੱਕ ਵਾਰ ਮਾਸਕ ਦਿੱਤੇ ਗਏ ਨੇ ਇੱਕ ਵਾਰ ਗਲਵਸ ਦਿੱਤੇ PPE ਕਿੱਟ ਵੀ ਨਹੀਂ ਦਿੱਤੀਆਂ ਜਾ ਰਹੀਆਂ ਲਗਾਤਾਰ ਇਹ ਕੋਵਿਡ ਦੇ ਜਿਹੜੇ ਪੇਸ਼ੈਂਟਸ ਨੇ ਕੋਵਿਡ ਦੇ ਪੇਸ਼ੈਂਟ ਆ ਰਹੇ ਉਹਨਾਂ ਦਾ ਟ੍ਰੀਟ ਕਰ ਰਹੇ ਨੇ ਉਹਨਾਂ ਦੇ ਟੱਚ ਦੇ ਵਿੱਚ ਆਏ ਨੇ ਲੇਕਿਨ ਪਰ ਇਹਨਾਂ ਦਾ ਜਿਹੜਾ ਹੁਣ ਡਿਮਾਂਡਸ ਨੇ ਇਹਨਾਂ ਦੀ ਸੈਲਰੀ ਨਾ ਕੱਟੀ ਜਾਵੇ ਇਹਨਾਂ ਦੀ ਸੈਲਰੀ ਵਧਾਈ ਜਾਵੇ PPE ਕਿੱਟਸ ਦਿੱਤੀਆਂ ਜਾਣ ਜੇਕਰ ਇਹਨਾਂ ਦਾ ਕੋਈ ਸਾਥੀ ਕਿਸੇ ਕੋਵਿਡ ਦੇ ਪੇਸ਼ੈਂਟ ਦੇ ਟੱਚ ਦੇ ਵਿੱਚ ਆਉਂਦਾ ਹੈਗਾ ਤਾਂ ਉਹਨਾਂ ਦੇ ਸੈਂਪਲਿੰਗ ਇਹਨਾਂ ਦੀ ਆਪਣੀ ਸਾਰਿਆਂ ਦੇ ਇਹ ਜਿਹੜਾ ਹੈਗਾ ਕੋਵਿਡ ਦੇ ਟੈਸਟ ਕਰਾਉਣ ਦੀ ਮੰਗ ਕਰ ਰਹੇ ਸੋ ਮੈਨੇਜਮੈਂਟ ਦੇ ਕੋਲ ਅਪੀਲ ਵੀ ਹੈ ਇਹਨਾਂ ਦੀ ਵੀ ਸਾਡੇ ਟੈਸਟ ਵੀ ਕਰਾਏ ਜਾਣ ਸਾਡੀਆਂ ਜੋ ਬਣਦੀਆਂ ਸਹੂਲਤਾਂ ਨੇ ਉਹ ਦਿੱਤੀਆਂ ਜਾਣ ਤਾਂ ਜੋ ਅਸੀਂ ਕੋਵਿਡ ਦੇ ਜਿਹੜੇ ਮਰੀਜ਼ਾਂ ਦਾ ਇਲਾਜ ਕਰ ਸਕੀਏ ਅੱਜ ਜਿਹੜਾ ਹੈਗਾ ਹਸਪੀਟਲ ਦਾ ਸਾਰਾ ਸਟਾਫ ਆ ਅੱਜ ਜਿਹੜਾ ਹੈਗਾ ਕੰਮ ਨਹੀਂ ਕਰ ਰਿਹਾ ਚਾਹੇ ਐਮਰਜੈਂਸੀ ਚਾਹੇ ਵਾਰਡ ਨੇ ਸਾਰਾ ਸਟਾਫ ਨਰਸਿਸ ਨੇ ਜਿਹੜੇ ਬਾਹਰ ਨੇ ਤੇ ਆਪਣਾ ਡਿਮਾਂਡਸ ਨੂੰ ਲੈ ਕੇ ਇਹ ਜਿਹੜੀਆਂ ਹੈਗੀਆਂ ਨੇ ਅੱਜ ਬਾਹਰ ਖੜ ਕੇ ਮੈਨੇਜਮੈਂਟ ਤੋਂ ਮੰਗ ਕਰ ਰਹੀਆਂ ਨੇ ਲੁਧਿਆਣਾ ਤੋਂ ਕੈਮਰਾ ਪਰਸਨ ਰੋਹਿਤ ਦੇ ਨਾਲ।